और इस सवाल का जवाब ਲੱਭਣ ਦੀ ਕੋਸ਼ਿਸ਼ ਮਨੁੱਖ ਸਦੀਆਂ ਤੋਂ ਕਰਦਾ ਰਿਹਾ ਹੈ। ਸਾਡੇ ਮਨ ਵਿੱਚ ਵੀ ਕਈ ਵਾਰ ਸਵਾਲ ਆਇਆ ਹੋਵੇਗਾ ਕਿ ਉਹ ਦਿਨ ਕਿਹੜਾ ਸੀ ਜਿੱਦਣ ਪਰਮਾਤਮਾ ਨੇ ਬ੍ਰਹਿਮੰਡ ਬਣਾਇਆ, ਉਹ ਰੁੱਤ ਕਿਹੜੀ ਸੀ, ਉਹ ਤਰੀਕ ਕਿਹੜੀ ਸੀ, ਉਹ ਸਮਾਂ ਕਿਸ ਤਰ੍ਹਾਂ ਦਾ ਸੀ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਨਾ ਇੱਕ ਪੂਰਾ ਸ਼ਬਦ ਹੈ ਗੁਰੂ ਨਾਨਕ ਦੇਵ ਸਾਹਿਬ ਜੀ ਦਾ, ਜਿਹਦੇ ਵਿੱਚ ਪਾਤਸ਼ਾਹ ਜੀ ਨੇ ਬ੍ਰਹਿਮੰਡ ਦੀ ਰਚਨਾ ਤੋਂ ਪਹਿਲਾਂ ਕੀ ਸੀ ਉਹਦਾ ਜ਼ਿਕਰ ਕੀਤਾ ਹੈ। ਸਾਇੰਸ ਜਿਹੜੀ ਹੈ ਉਹ ਦੀ ਸਟੇਟ ਆਫ ਸਿੰਗੂਲੈਰਿਟੀ ਤੱਕ ਜਾਂਦੀ ਹੈ, 13.8 ਅਰਬ ਸਾਲ ਤੱਕ ਜਾਂਦੀ ਹੈ ਵੀ ਜਦੋਂ ਇਹ ਬ੍ਰਹਿਮੰਡ ਦੀ ਰਚਨਾ ਹੋਈ। ਪਰ ਗੁਰੂ ਨਾਨਕ ਦੇਵ ਸਾਹਿਬ ਉਸ ਤੋਂ ਵੀ ਪਿੱਛੇ ਜਾਂਦੇ ਨੇ, ਅਰਬਾਂ ਸਾਲ ਤੋਂ ਵੀ ਪਿੱਛੇ ਜਾਂਦੇ ਨੇ। ਤੇ ਸਾਇੰਸ ਨੇ ਇਸ ਬ੍ਰਹਿਮੰਡ ਦੀ ਰਚਨਾ ਤੋਂ ਪਹਿਲਾਂ, ਜਦੋਂ ਇਹ ਕੁਝ ਵੀ ਨਹੀਂ ਸੀ ਬਣਿਆ, ਨਾ ਸੂਰਜ ਸੀ, ਨਾ ਧਰਤੀ ਸੀ, ਨਾ ਚੰਦਰਮਾ ਸੀ, ਕੁਝ ਨਹੀਂ ਸੀ, ਉਸ ਸਮੇਂ ਨੂੰ ਨਾਮ ਦਿੱਤਾ ਹੈ ਦੀ ਸਟੇਟ ਆਫ ਸਿੰਗੂਲੈਰਿਟੀ। ਕਿਉਂਕਿ ਧਰਤੀ ਦੇ ਉੱਤੇ ਕੋਈ ਵੀ ਚੀਜ਼ ਹੈ ਉਹਦੀ ਇੱਕ ਡੇਟ ਹੈ, ਇੱਕ ਸਮਾਂ ਵੀ ਇਹ ਫਲਾਣੀ ਤਰੀਕ ਨੂੰ ਚੀਜ਼ ਬਣੀ। ਅਸੀਂ ਬਾਜ਼ਾਰ ਵਿੱਚੋਂ ਕੋਈ ਚੀਜ਼ ਲੈ ਕੇ ਆਉਂਦੇ ਹਾਂ ਖਰੀਦ ਕੇ, ਉਹਦੇ 'ਤੇ ਲਿਖਿਆ ਹੁੰਦਾ ਵੀ ਇਹਦੀ ਮੈਨੂਫੈਕਚਰਿੰਗ ਡੇਟ ਇਹ ਹੈ, ਫਲਾਣੀ ਤਰੀਕ ਨੂੰ ਇਹ ਚੀਜ਼ ਬਣੀ ਹੈ। ਇੱਕ ਬੰਦੇ ਦੀ ਵੀ ਬਕਾਇਦਾ ਇੱਕ ਬਰਥ ਡੇਟ, ਜਨਮ ਦਿਨ ਹੁੰਦਾ, ਜਨਮ ਤਰੀਕ ਹੁੰਦੀ ਹੈ ਵੀ ਇਹ ਤਾਂ ਜਨਮ ਕਦੋਂ ਹੋਇਆ। ਹੋਰ ਵੀ ਜਿਹੜੀਆਂ ਮਨੁੱਖ ਦੀਆਂ ਬਣਾਈਆਂ ਹੋਈਆਂ ਚੀਜ਼ਾਂ ਨੇ ਉਹਨਾਂ ਦੀ ਵੀ ਇੱਕ ਡੇਟ ਹੁੰਦੀ ਹੈ, ਤਰੀਕ ਹੁੰਦੀ ਹੈ ਵੀ ਇਹ ਬਿਲਡਿੰਗ ਇੰਨੇ ਸਾਲ ਪਹਿਲਾਂ ਬਣੀ, ਇਹ ਕਿਲ੍ਹਾ ਇੰਨੇ ਸਦੀਆਂ ਪਹਿਲਾਂ ਬਣਿਆ। ਪਰ ਜਦੋਂ ਅਸੀਂ ਇਸ ਬ੍ਰਹਿਮੰਡ ਦੀ ਗੱਲ ਕਰਦੇ ਹਾਂ ਤੇ ਇਹਦਾ ਅੱਜ ਤੱਕ ਨਹੀਂ ਕੁਝ ਪਤਾ ਚੱਲ ਸਕਿਆ ਵੀ ਇਹ ਕਦੋਂ ਬਣਿਆ, ਇੱਕ ਅੰਦਾਜ਼ਾ ਹੀ ਹੈ ਨਾ। ਤੇ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਵੀ ਜਪਜੀ ਸਾਹਿਬ ਦੀ ਬਾਣੀ ਵਿੱਚ ਇਹ ਸਵਾਲ ਚੁੱਕੇ ਤੇ ਇਹਨਾਂ ਦਾ ਜਵਾਬ ਵੀ ਦਿੱਤਾ। ਤੁਸੀਂ ਰੋਜ਼ ਇਹ ਬਚਨ ਪਾਤਸ਼ਾਹ ਜੀ ਦਾ ਪੜ੍ਹਦੇ ਵੀ ਹੋ, ਸੁਣਦੇ ਵੀ ਹੋਵੋਗੇ ਕਿ ਕਵਣ ਸੋ ਵੇਲਾ ਵਕਤ ਕਵਣ, ਕਵਣ ਥਿਤ ਕਵਣ ਵਾਰ, ਕਵਣ ਸਿਰੁਤੀ ਮਹਾ ਕਵਣ ਜਿਤ ਹੋਵਾ ਆਕਾਰ। ਇੱਥੇ ਜਿਹੜੇ ਸਵਾਲ ਕੀਤੇ ਨੇ ਨਾ ਪਾਤਸ਼ਾਹ ਜੀ ਨੇ, ਉਹ ਬ੍ਰਹਿਮੰਡ ਦੀ ਰਚਨਾ ਦੇ ਬਾਰੇ ਕੀਤੇ ਨੇ ਵੀ ਉਹ ਵੇਲਾ ਕਿਹੜਾ ਸੀ, ਉਹ ਦਿਨ ਕਿਹੜਾ ਸੀ, ਉਹ ਸਮਾਂ ਕਿਹੜਾ ਸੀ ਜਦੋਂ ਇਹ ਸਾਰਾ ਕੁਝ ਬਣਿਆ, ਇਹ ਸਾਰਾ ਫੈਲਾਓ ਜਿਹੜਾ ਇਸ ਧਰਤੀ ਦੇ ਉੱਤੇ ਇਸ ਪੂਰੇ ਬ੍ਰਹਿਮੰਡ ਦੇ ਵਿੱਚ ਹੋਇਆ। ਫਿਰ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਵੇਲ ਨਾ ਪਾਈਆ ਪੰਡਤੀ ਜੇ ਹੋਵੇ ਲੇਖ ਪੁਰਾਣ, ਵਖਤ ਨਾ ਪਾਇਓ ਕਾਦੀਆਂ ਜੇ ਲਿਖਣ ਲੇਖ ਕੁਰਾਨ। ਥਿਤ ਵਾਰ ਨਾ ਜੋਗੀ ਜਾਣੈ ਰੁੱਤ ਮਹਾ ਨਾ ਕੋਈ, ਜਾਂ ਕਰਤਾ ਸਿਰਠੀ ਕੋ ਸਾਜੇ ਆਪੇ ਜਾਣੈ ਸੋਈ। ਪਾਤਸ਼ਾਹ ਜੀ ਫਰਮਾਉਂਦੇ ਨੇ ਕਿ ਉਸ ਵੇਲੇ ਦਾ ਕਿਸੇ ਨੂੰ ਪਤਾ ਹੀ ਨਹੀਂ ਵੀ ਉਹ ਦਿਨ ਕਿਹੜਾ ਸੀ ਜਿੱਦਣ ਪਰਮਾਤਮਾ ਨੇ ਬ੍ਰਹਿਮੰਡ ਬਣਾਇਆ, ਉਹ ਰੁੱਤ ਕਿਹੜੀ ਸੀ, ਉਹ ਤਰੀਕ ਕਿਹੜੀ ਸੀ, ਉਹ ਸਮਾਂ ਕਿਸ ਤਰ੍ਹਾਂ ਦਾ ਸੀ। ਜੇ ਪਤਾ ਹੁੰਦਾ ਤੇ ਪੁਰਾਣ ਵਿੱਚ ਜਾਂ ਕੁਰਾਨਾਂ ਦੇ ਵਿੱਚ ਜ਼ਰੂਰ ਜ਼ਿਕਰ ਮਿਲਦਾ। ਪਾਤਸ਼ਾਹ ਜੀ ਫਰਮਾਉਂਦੇ ਨੇ, ਫਿਰ ਅਖੀਰਲੀ ਪੰਕਤੀ ਵਿੱਚ ਮਹਾਰਾਜ ਜਵਾਬ ਦਿੰਦੇ ਨੇ ਵੀ ਇਹ ਬ੍ਰਹਿਮੰਡ ਕਦੋਂ ਬਣਿਆ। ਪਹਿਲਾਂ ਉਹਨਾਂ ਸਵਾਲ ਕੀਤੇ ਨੇ, ਫਿਰ ਕਹਿੰਦੇ ਨੇ ਕਿਸੇ ਨੂੰ ਨਹੀਂ ਪਤਾ, ਫਿਰ ਕਹਿੰਦੇ ਨੇ ਜਾਂ ਕਰਤਾ ਸਿਰਠੀ ਕੋ ਸਾਜੇ ਆਪੇ ਜਾਣੈ ਸੋਈ। ਸਿਰਠੀ ਦਾ ਮਤਲਬ ਹੈ ਸ੍ਰਿਸ਼ਟੀ। ਜਦੋਂ ਉਸ ਪ੍ਰਮਾਤਮਾ ਨੇ ਇਸ ਪੂਰੀ ਸ੍ਰਿਸ਼ਟੀ ਨੂੰ ਬਣਾਇਆ, ਬ੍ਰਹਿਮੰਡ ਨੂੰ ਬਣਾਇਆ, ਕਾਇਨਾਤ ਨੂੰ ਬਣਾਇਆ, ਪਾਤਸ਼ਾਹ ਫਰਮਾਉਂਦੇ ਨੇ ਉਹ ਆਪ ਹੀ ਜਾਣਦਾ ਵੀ ਉਹਨੇ ਕਦੋਂ ਬਣਾਇਆ। ਉਹਦਾ ਕਿਸੇ ਨੂੰ ਨਹੀਂ ਪਤਾ, ਕੋਈ ਉਹਦਾ ਜਵਾਬ ਨਹੀਂ ਦੇ ਸਕਦਾ। ਸਾਧ ਸੰਗਤ ਜੀ, ਸਾਇੰਸ ਦੀ ਜੇ ਆਪਾਂ ਗੱਲ ਕਰੀਏ ਤੇ ਸਾਇੰਸ ਨੇ ਇਸ ਬ੍ਰਹਿਮੰਡ ਦੀ ਰਚਨਾ ਤੋਂ ਪਹਿਲਾਂ, ਜਦੋਂ ਇਹ ਕੁਝ ਵੀ ਨਹੀਂ ਸੀ ਬਣਿਆ, ਨਾ ਸੂਰਜ ਸੀ, ਨਾ ਧਰਤੀ ਸੀ, ਨਾ ਚੰਦਰਮਾ ਸੀ, ਕੁਝ ਨਹੀਂ ਸੀ, ਉਸ ਅਵਸਥਾ ਨੂੰ, ਉਸ ਸਮੇਂ ਨੂੰ ਨਾਮ ਦਿੱਤਾ ਹੈ ਦੀ ਸਟੇਟ ਆਫ ਸਿੰਗੂਲੈਰਿਟੀ। ਜਦੋਂ ਕੁਝ ਵੀ ਨਹੀਂ ਬਣਿਆ ਵੀ ਇੱਕ ਉਹ ਸਟੇਟ, ਇੱਕ ਉਹ ਅਵਸਥਾ ਜਦੋਂ ਨਾ ਸਮਾਂ, ਨਾ ਸਪੇਸ ਹੈ, ਨਾ ਮੈਟਲ ਹੈ, ਕੁਝ ਵੀ ਨਹੀਂ। ਇਹ ਬ੍ਰਹਿਮੰਡ ਦੀ ਰਚਨਾ ਹੋਣ ਤੋਂ ਪਹਿਲਾਂ ਦਾ ਜੋ ਸਾਨੂੰ ਥਿਊਰੀ ਮਿਲਦੀ ਹੈ, ਜਿਹਨੂੰ ਦੀ ਬਿਗ ਬੈਂਗ ਥਿਊਰੀ ਕਿਹਾ ਜਾਂਦਾ ਹੈ, ਵੀ ਜਦੋਂ ਇਹ ਸਾਰੇ ਬ੍ਰਹਿਮੰਡ ਦੀ ਰਚਨਾ ਹੋਈ, ਜਦੋਂ ਕੁਝ ਵੀ ਨਹੀਂ ਸੀ, ਨਾ ਸਮਾਂ ਸੀ, ਨਾ ਸਪੇਸ ਸੀ, ਨਾ ਸੂਰਜ ਸੀ, ਨਾ ਤਾਰੇ ਸਨ, ਨਾ ਚੰਦਰਮਾ ਸੀ, ਹਾਲੇ ਬ੍ਰਹਿਮੰਡ ਨਹੀਂ ਬਣਿਆ। ਸਾਇੰਸ ਉੱਥੋਂ ਤੱਕ ਪਹੁੰਚਦੀ ਹੈ ਕਿ ਜਦੋਂ ਕੁਝ ਵੀ ਨਹੀਂ ਬਣਿਆ, ਇੱਕ ਪੁਆਇੰਟ ਹੈ, ਹਾਲੇ ਐਕਸਪਲੋਜਨ ਨਹੀਂ ਹੋਇਆ, ਵਿਸਫੋਟ ਨਹੀਂ ਹੋਇਆ ਉਹਦੇ ਵਿੱਚ, ਤੇ ਉਹਨੂੰ ਉਹਨਾਂ ਨੇ ਨਾਮ ਦਿੱਤਾ ਸਿੰਗੂਲੈਰਿਟੀ ਦਾ।
ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਨਾ ਇੱਕ ਪੂਰਾ ਸ਼ਬਦ ਹੈ ਗੁਰੂ ਨਾਨਕ ਦੇਵ ਸਾਹਿਬ ਜੀ ਦਾ, ਜਿਹਦੇ ਵਿੱਚ ਪਾਤਸ਼ਾਹ ਜੀ ਨੇ ਬ੍ਰਹਿਮੰਡ ਦੀ ਰਚਨਾ ਤੋਂ ਪਹਿਲਾਂ ਕੀ ਸੀ ਉਹਦਾ ਜ਼ਿਕਰ ਕੀਤਾ ਹੈ। ਜਦੋਂ ਹਾਲੇ ਕੁਝ ਵੀ ਨਹੀਂ ਨਾ ਬਣਿਆ, ਕੁਝ ਵੀ ਪੈਦਾ ਨਹੀਂ ਹੋਇਆ, ਉਦੋਂ ਪਹਿਲਾਂ ਕੀ ਸੀ ਉਹਦਾ ਮਹਾਰਾਜ ਜ਼ਿਕਰ ਕਰਦੇ ਨੇ। ਗੁਰੂ ਗ੍ਰੰਥ ਸਾਹਿਬ ਵਿੱਚ ਉਹ ਸ਼ਬਦ 1035 ਅੰਗ ਦੇ ਉੱਤੇ ਦਰਜ ਹੈ। ਮਾਰੂ ਰਾਗ ਦਾ ਸ਼ਬਦ ਹੈ, ਗੁਰੂ ਨਾਨਕ ਦੇਵ ਜੀ ਦਾ ਸ਼ਬਦ ਹੈ। ਮਾਰੂ ਮਹੱਲਾ ਪਹਿਲਾ। ਅਰਬਦ ਨਰਬਦ ਧੁੰਦੂ ਕਾਰਾ, ਧਰਨ ਨਾ ਗਗਣਾ ਹੁਕਮ ਅਪਾਰਾ, ਨਾ ਦਿਨ ਰੈਣ ਨਾ ਚੰਦ ਨਾ ਸੂਰਜ, ਸੁਨ ਸਮਾਧ ਲਗਾਏਂਦਾ। ਸਾਇੰਸ ਕਹਿੰਦੀ ਹੈ ਵੀ ਬ੍ਰਹਿਮੰਡ ਬਣੇ ਨੂੰ ਨਾ 13.8 ਅਰਬ ਸਾਲ ਹੋ ਚੁੱਕੇ ਨੇ, ਇਹ ਸਾਰਾ ਕੁਝ ਬਣੇ ਨੂੰ। ਤੇ ਹੁਣ ਅਸੀਂ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਤੋਂ ਪੁੱਛ ਲੈਂਦੇ ਹਾਂ, ਸੱਚਮੁੱਚ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹਦੇ ਹਾਂ ਤੇ ਆਪਾਂ ਸਾਇੰਸ ਦੀ ਗੱਲ ਕਰਦੇ ਹਾਂ, ਜਿਹੜੀਆਂ ਸਾਇੰਸ ਨੇ ਹੁਣ ਖੋਜਾਂ ਕੀਤੀਆਂ ਨੇ, ਖਾਸ ਕਰਕੇ ਸਪੇਸ ਦੀਆਂ ਖੋਜਾਂ ਜਿਹੜੀਆਂ ਨੇ ਜਾਂ ਬ੍ਰਹਿਮੰਡ ਰਚਨਾ ਬਾਰੇ, ਗੁਰੂ ਨਾਨਕ ਦੇਵ ਸਾਹਿਬ ਅੱਗੇ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਅੱਗੇ ਸਿਰ ਝੁਕ ਜਾਂਦਾ ਵੀ ਪਾਤਸ਼ਾਹ ਜੀ ਨੇ ਪਹਿਲਾਂ ਹੀ ਕਿੰਨੇ ਸੌ ਸਾਲ ਪਹਿਲਾਂ ਹੀ ਇਹ ਬਖਸ਼ਿਸ਼ ਕਰ ਦਿੱਤੀ। ਹਾਲੇ ਤੇ ਮਹਾਰਾਜ ਜੀ ਦੇ ਉਹ ਬੜੇ ਸਾਰੇ ਗੁੱਝੇ ਬਚਨ ਨੇ ਜਿਹੜੇ ਹਾਲੇ ਸਾਡੀ ਬੁੱਧੀ ਤੋਂ ਪਰੇ ਦੀ ਗੱਲ ਹੈ, ਬਹੁਤ ਉੱਚੇ ਬਚਨ ਨੇ ਸਾਡੀ ਮੱਤ ਤੋਂ, ਸਾਡੀ ਸੋਚ ਤੋਂ। ਤੇ ਆਉਣ ਵਾਲੇ 500 ਜਾਂ 1000 ਸਾਲ ਬਾਅਦ ਜਿਹੜੀਆਂ ਖੋਜਾਂ ਹੋਣਗੀਆਂ ਤੇ ਹੋਰ ਵੀ ਬਹੁਤ ਕੁਝ ਇਸ ਤਰ੍ਹਾਂ ਦਾ ਪ੍ਰੂਵ ਹੋਏਗਾ, ਜਿਹੜੀਆਂ ਅੱਗੇ ਭਵਿੱਖ ਵਿੱਚ ਖੋਜਾਂ ਹੋਣਗੀਆਂ ਵੀ ਉਹਨਾਂ ਦਾ ਜ਼ਿਕਰ ਤੇ ਮਹਾਰਾਜ ਜੀ ਦੀ ਬਾਣੀ ਵਿੱਚ ਪਹਿਲਾਂ ਪਾਤਸ਼ਾਹ ਜੀ ਨੇ ਕੀਤਾ ਹੋਇਆ, ਪਰ ਉਹ ਸਾਡੀ ਸਮਝ ਤੋਂ ਪਰੇ ਹੈ। ਜਿਵੇਂ ਪਾਤਸ਼ਾਹ ਜੀ ਨੇ ਅੱਜ ਤੋਂ ਪਹਿਲਾਂ ਹੀ ਕਿੰਨੇ ਸੌ ਸਾਲ ਪਹਿਲਾਂ ਇਹ ਬਖਸ਼ਿਸ਼ ਕਰਤੀ ਤੇ ਇਹ ਚੀਜ਼ਾਂ ਹੁਣ ਸਾਹਮਣੇ ਆਈਆਂ। ਅਰਬਦ ਨਰਬਦ ਧੁੰਦੂ ਕਾਰਾ, ਅਰਬਾਂ ਸਾਲ ਪਹਿਲਾਂ, ਅਰਬਦ ਅਰਬਾਂ ਸਾਲ ਪਹਿਲਾਂ, ਨਰਬਦ ਅਰਬਾਂ ਸਾਲ ਤੋਂ ਵੀ ਉੱਪਰ ਦੀ ਗੱਲ, ਜਿੱਥੇ ਅਸੀਂ ਅਰਬ ਸ਼ਬਦ ਵੀ ਨਹੀਂ ਵਰਤ ਸਕਦੇ, ਬਹੁਤ ਪਿੱਛੇ, ਅਰਬਾਂ ਖਰਬਾਂ ਸਾਲ ਪਹਿਲਾਂ। ਧੁੰਦੂ ਕਾਰਾ, ਜਦੋਂ ਬ੍ਰਹਿਮੰਡ ਨਹੀਂ ਸੀ ਬਣਿਆ, ਇੱਥੇ ਮਹਾਰਾਜ ਨੇ ਜਿਹੜਾ ਸ਼ਬਦ ਵਰਤਿਆ ਨਾ ਧੁੰਦੂ ਕਾਰਾ, ਇਹ ਸ਼ਬਦ ਬੜਾ ਵੱਡਾ ਔਰ ਬੜਾ ਗਹਿਰਾ ਵਿਸ਼ਾਲ ਸ਼ਬਦ ਹੈ ਧੁੰਦੂ ਕਾਰਾ। ਇੱਥੇ ਹੁਣ ਗੁਰੂ ਸਾਹਿਬ ਨੇ ਹਨੇਰਾ ਵੀ ਨਹੀਂ ਵਰਤਿਆ, ਕਿਉਂਕਿ ਜੇ ਹਨੇਰਾ ਵਰਤੀਏ ਤੇ ਫਿਰ ਚਾਨਣ ਦਾ ਵੀ ਜ਼ਿਕਰ ਹੋਏਗਾ, ਕਿਉਂਕਿ ਚਾਨਣ ਦੀ ਵੀ ਤੇ ਗੈਰ ਹਾਜ਼ਰੀ ਹਨੇਰਾ ਹੈ ਨਾ, ਕਿਉਂਕਿ ਉਦੋਂ ਤੇ ਸੂਰਜ ਵੀ ਨਹੀਂ ਸੀ ਤੇ ਸੂਰਜ ਦੀ ਗੈਰ ਹਾਜ਼ਰੀ ਹਨੇਰਾ ਹੈ। ਇਸ ਕਰਕੇ ਮਹਾਰਾਜ ਇੱਥੇ ਧੁੰਦੂ ਕਾਰਾ ਸ਼ਬਦ ਵਰਤਦੇ ਨੇ ਕਿ ਨਾ ਉਦੋਂ ਸੂਰਜ ਹੈ, ਨਾ ਚੰਦਰਮਾ ਹੈ, ਨਾ ਕੁਛ ਵੀ ਨਹੀਂ ਉਦੋਂ। ਤੇ ਸਾਇੰਸ ਉਹਨੂੰ ਕਹਿੰਦੀ ਹੈ ਦੀ ਸਟੇਟ ਆਫ ਸਿੰਗੂਲੈਰਿਟੀ, ਵੀ ਹਾਲੇ ਕੁਝ ਵੀ ਨਹੀਂ, ਨਾ ਟਾਈਮ ਹੈ, ਨਾ ਉਦੋਂ ਸਪੇਸ ਹੈ, ਨਾ ਕੋਈ ਮੈਟਲ ਹੈ। ਤੇ ਕੋ ਪੁਆਇੰਟ ਹੈ ਜਿਹਦੇ ਵਿੱਚ ਹਾਲੇ ਐਕਸਪਲੋਜਨ ਹੋਣ ਵਾਲਾ ਹੈ, ਐਕਸਪਲੋਜਨ ਹੋਣਾ ਹੈ, ਵਿਸਫੋਟ ਹੋਣਾ ਹੈ, ਜਿਹਦੇ 'ਚ ਪੂਰੇ ਬ੍ਰਹਿਮੰਡ ਦੀ ਉਤਪੱਤੀ ਹੋਣੀ ਹੈ। ਸਾਇੰਸ ਜਿਹੜੀ ਹੈ ਉਹ ਦੀ ਸਟੇਟ ਆਫ ਸਿੰਗੂਲੈਰਿਟੀ ਤੱਕ ਜਾਂਦੀ ਹੈ, 13.8 ਅਰਬ ਸਾਲ ਤੱਕ ਜਾਂਦੀ ਹੈ ਵੀ ਜਦੋਂ ਇਹ ਬ੍ਰਹਿਮੰਡ ਦੀ ਰਚਨਾ ਹੋਈ। ਪਰ ਗੁਰੂ ਨਾਨਕ ਦੇਵ ਸਾਹਿਬ ਉਸ ਤੋਂ ਵੀ ਪਿੱਛੇ ਜਾਂਦੇ ਨੇ, ਅਰਬਾਂ ਸਾਲ ਤੋਂ ਵੀ ਪਿੱਛੇ ਜਾਂਦੇ ਨੇ। ਤੁਸੀਂ ਕਹੋਗੇ ਵੀ ਕਿਵੇਂ ਪਿੱਛੇ ਜਾਂਦੇ ਨੇ? ਮਹਾਰਾਜ ਕਹਿੰਦੇ ਨੇ ਅਰਬਦ ਨਰਬਦ ਧੁੰਦੂ ਕਾਰਾ, ਜਦੋਂ ਇਹ ਬ੍ਰਹਿਮੰਡ ਨਹੀਂ ਸੀ ਬਣਿਆ ਉਦੋਂ ਪ੍ਰਮਾਤਮਾ ਸੀ, ਉਹ ਉਦੋਂ ਵੀ ਸੀ। ਤੁਸੀਂ ਰੋਜ਼ ਮੂਲ ਮੰਤਰ ਵਿੱਚ ਪੜ੍ਹਦੇ ਹੋ, ਆਦ ਸੱਚ ਜੁਗਾਦ ਸੱਚ ਹੈ ਪੀ ਸੱਚ ਨਾਨਕ ਹੋਸੀ ਪੀ ਸੱਚ, ਵੀ ਉਹ ਆਦ ਤੋਂ ਹੀ ਸੱਚ ਹੈ। ਜਦੋਂ ਇਹ ਬ੍ਰਹਿਮੰਡ ਨਹੀਂ ਸੀ ਬਣਿਆ, ਇਹ ਸੂਰਜ ਤਾਰੇ ਚੰਦਰਮਾ ਕੁਝ ਵੀ ਨਹੀਂ ਸੀ ਬਣਿਆ, ਉਹ ਵਾਹਿਗੁਰੂ ਉਦੋਂ ਵੀ ਸੀ, ਉਹ ਜੋਤ ਉਦੋਂ ਵੀ ਸੀ, ਉਹ ਸੱਚ ਸੀ ਉਦੋਂ ਵੀ। ਇੱਥੇ ਜਿਹੜਾ ਸੱਚ ਦਾ ਭਾਵ ਹੈ ਨਾ ਮੂਲ ਮੰਤਰ ਵਿੱਚ, ਜੋ ਸੱਚ ਆਇਆ, ਆਦ ਸੱਚ ਜੁਗਾਦ ਸੱਚ ਹੈ ਪੀ ਸੱਚ ਨਾਨਕ ਹੋਸੀ ਪੀ ਸੱਚ, ਇਹ ਉਸ ਵਾਹਿਗੁਰੂ ਵਾਸਤੇ ਵਰਤਿਆ ਗਿਆ ਬਈ ਇਹ ਉਦੋਂ ਵੀ ਸੱਚ ਸੀ। ਤੇ ਗੁਰੂ ਸਾਹਿਬ ਜੀ ਆਪਣੇ ਸ਼ਬਦ ਵਿੱਚ ਬਖਸ਼ਿਸ਼ ਕਰਦੇ ਨੇ, ਅਰਬਦ ਨਰਬਦ ਧੁੰਦੂ ਕਾਰਾ, ਧਰਨ ਨਾ ਗਗਣਾ ਹੁਕਮ ਪਾਰਾ, ਨਾ ਦਿਨ ਰੈਣ ਨਾ ਚੰਦ ਨਾ ਸੂਰਜ, ਸੁਨ ਸਮਾਧ ਲਗਾਏਂਦਾ। ਪਾਤਸ਼ਾਹ ਜੀ ਨੇ ਨਾ ਬੜੇ ਵਿਸਥਾਰ ਨਾਲ ਜ਼ਿਕਰ ਕੀਤਾ ਵੀ ਉਦੋਂ ਕੀ ਕੁਝ ਨਹੀਂ ਸੀ, ਕਿਉਂਕਿ ਹਾਲੇ ਬ੍ਰਹਿਮੰਡ ਤੇ ਬਣਿਆ ਹੀ ਨਹੀਂ, ਨਾ ਸੂਰਜ ਹੈ, ਨਾ ਚੰਦਰਮਾ, ਨਾ ਧਰਤੀ ਹੈ। ਫਿਰ ਪਾਤਸ਼ਾਹ ਕਹਿੰਦੇ ਨੇ, ਖਾਣੀ ਬਾਣੀ ਪੌਣ ਨਾ ਪਾਣੀ, ਉਪਤ ਖਪਤ ਨਾ ਆਵਣ ਜਾਣੀ, ਖੰਡ ਪਤਾਲ ਸਪਤ ਨਹੀਂ ਸਾਗਰ, ਨਦੀ ਨਾ ਨੀਰ ਵਹਾਏਂਦਾ। ਨਾ ਖੰਡ ਪਤਾਲ ਹੈ, ਨਾ ਕੋਈ ਨਦੀ ਹੈ, ਨਾ ਕੋਈ ਸਾਗਰ ਹੈ, ਨਾ ਕੋਈ ਨਦੀਆਂ 'ਚ ਵਹਿਣ ਵਾਲਾ ਪਾਣੀ ਹੈ, ਕਿਉਂਕਿ ਕੁਛ ਵੀ ਨਹੀਂ ਉਸ ਟਾਈਮ। ਨਾ ਤਦ ਸੁਰਗ ਮੱਛ ਪਿਆਲਾ,
ਦੋਜਕ ਭਿਸਤ ਨਹੀਂ ਖੈ ਕਾਲਾ, ਨਰਕ ਸੁਰਕ ਨਹੀਂ ਜੰਮਣ ਮਰਨਾ, ਨਾ ਕੋ ਆਏ ਨਾ ਜਾਇਂਦਾ। ਬ੍ਰਹਮਾ ਵਿਸ਼ਨ ਮਹੇਸ਼ ਨਾ ਕੋਈ, ਅਵਰ ਨਾ ਦੀਸੈ ਏਕੋ ਸੋਈ, ਨਾਰ ਪੁਰਖ ਨਹੀਂ ਜਾਤ ਨਾ ਜਨਮਾ, ਨਾ ਕੋ ਦੁਖ ਸੁਖ ਪਾਇਂਦਾ। ਨਾ ਕੋਈ ਬ੍ਰਹਮ ਹੈ, ਨਾ ਕੋਈ ਵਿਸ਼ਨ ਹੈ, ਨਾ ਨਰਕ ਹੈ, ਨਾ ਸਵਰਗ ਹੈ, ਨਾ ਪੁਰਖ ਹੈ, ਨਾ ਨਾਰ ਹੈ, ਕੁਛ ਵੀ ਨਹੀਂ ਉਸ ਟਾਈਮ, ਕਿਉਂਕਿ ਉਸ ਟਾਈਮ ਹਾਲੇ ਬ੍ਰਹਿਮੰਡ ਬਣਿਆ ਹੀ ਨਹੀਂ। ਬੜਾ ਪਿਆਰਾ ਸ਼ਬਦ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ, ਸੁਣਿਓ ਜਰਾ ਸਾਰਾ ਤੁਸੀਂ ਇੱਕ ਵਾਰ। ਸਤਿਗੁਰੂ ਕਹਿੰਦੇ ਨੇ, ਨਾ ਤਦ ਜਤੀ ਸਤੀ ਬਨਵਾਸੀ, ਨਾ ਤਦ ਸਿੱਧ ਸਾਧਕ ਸੁਖ ਵਾਸੀ। ਨਾ ਕੋਈ ਜਤੀ ਸਤੀ ਹੈ ਉਸ ਟਾਈਮ, ਨਾ ਕੋਈ ਸਿੱਧ ਸਾਧਕ ਹੈ, ਜੋਗੀ ਜੰਗਮ ਭੇਖ ਨਾ ਕੋਈ, ਨਾ ਕੋ ਨਾਥ ਕਹਾਏਂਦਾ। ਨਾ ਕੋਈ ਜੋਗੀ ਜੰਗਮ ਹੈ, ਨਾ ਕੋਈ ਨਾਥ ਹੈ। ਜਪ ਤਪ ਸੰਜਮ ਨਾ ਅੰਮ੍ਰਿਤ ਪੂਜਾ, ਨਾ ਕੋ ਆਖ ਵਖਾਣੈ ਦੂਜਾ, ਆਪੇ ਆਪ ਉਪਾਏ ਵਿਗਸੈ, ਆਪੇ ਕੀਮਤ ਪਾਏਂਦਾ। ਬੜੇ ਗਹਿਰੇ ਬਚਨ ਨੇ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਬਈ। ਉਦੋਂ ਨਾ ਕੋਈ ਜਪ ਤਪ ਹੈ, ਨਾ ਕੋਈ ਸੰਜਮ ਹੈ, ਨਾ ਕੋਈ ਪੂਜਾ ਪਾਠ ਹੈ, ਤੇ ਫਰਮਾਉਂਦੇ ਹਨ, ਨਾ ਸੁਚ ਸੰਜਮ ਤੁਲਸੀ ਮਾਲਾ, ਗੋਪੀ ਕਾਨ ਨਾ ਗਊ ਗਵਾਲਾ, ਤੰਤ ਮੰਤ ਪਖੰਡ ਨਾ ਕੋਈ, ਨਾ ਕੋ ਵੰਸ ਵਜਾਏਂਦਾ। ਨਾ ਕੋਈ ਤੰਤਰ ਮੰਤਰ, ਨਾ ਕੋਈ ਪਖੰਡ, ਨਾ ਕੋਈ ਕਰਮ ਕਾਂਡ, ਨਾ ਸੁਚ ਸੰਜਮ। ਕਰਮ ਧਰਮ ਨਹੀਂ ਮਾਇਆ ਮਾਖੀ, ਜਾਤ ਜਨਮ ਨਹੀਂ ਦੀਸਾ ਆਖੀ, ਮਮਤਾ ਜਾਲ ਕਾਲ ਨਹੀਂ ਮੱਥ ਹੈ, ਨਾ ਕੋ ਕਿਸੇ ਤੇ ਆਏਂਦਾ। ਪਾਤਸ਼ਾਹ ਕਹਿੰਦੇ ਨਾ ਉਦੋਂ ਮਾਇਆ ਹੈ, ਮਾਇਆ ਦਾ ਜਾਲ ਵੀ ਨਹੀਂ ਸੀ ਉਦੋਂ, ਨਾ ਕੋਈ ਕਰਮ ਧਰਮ ਸੀ। ਨਿੰਦ ਬਿੰਦ ਨਹੀਂ ਜਿਉ ਨਾ ਜਿੰਦੋ, ਨਾ ਤਦ ਗੋਰਖ ਨਾਮਾ ਛਿੰਦੋ, ਨਾ ਤਦ ਗਿਆਨ ਧਿਆਨ ਕੁਲ ਉਪਤ, ਨਾ ਕੋ ਗਣਤ ਗਣਾਏਂਦਾ। ਕਹਿੰਦੇ ਨੇ ਨਾ ਉਦੋਂ ਕੋਈ ਗੋਰਖਨਾਥ ਹੈ, ਨਾ ਮਛੰਦਰਨਾਥ ਹੈ, ਨਾ ਗਿਆਨ ਧਿਆਨ ਹੈ, ਨਾ ਕੋਈ ਕੁਲ ਉਤਪੱਤੀ ਵੀ ਹੈ, ਜਾਤ ਕੁਲ ਉੱਚੀ ਵੱਡੀ ਹੈ, ਕੁਛ ਵੀ ਨਹੀਂ। ਵਰਨ ਭੇਖ ਨਹੀਂ ਬ੍ਰਾਹਮਣ ਖੱਤਰੀ, ਦਿਓ ਨਾ ਦੇਹੁਰਾ ਗਊ ਗਾਇਤਰੀ। ਹੋਮ ਜਗ ਨਹੀਂ ਤੀਰਥ ਨਾਵਨ, ਨਾ ਕੋ ਪੂਜਾ ਲਾਏਂਦਾ। ਪਾਤਸ਼ਾਹ ਕਹਿੰਦੇ ਨਾ ਕੋਈ ਉਸ ਟਾਈਮ ਤੀਰਥ ਤੇ ਨਹਾਉਣਾ ਇਹ ਕਰਮ, ਨਾ ਹੋਰ ਵੀ ਜਿੰਨੇ ਤਰ੍ਹਾਂ ਦੇ ਕਰਮ ਕੀਤੇ ਜਾਂਦੇ ਨੇ ਧਰਮ ਦੇ ਨਾਮ ਤੇ, ਪਾਤਸ਼ਾਹ ਕਹਿੰਦੇ ਕੁਛ ਵੀ ਨਹੀਂ ਸੀ। ਨਾ ਕੋ ਮੁੱਲਾ, ਨਾ ਕੋ ਕਾਜੀ, ਨਾ ਕੋ ਸ਼ੇਖ ਮਸਾਇਕ ਹਾਜੀ। ਰਈਅਤ ਰਾਉ ਨਾ ਹੋਮੈ ਦੁਨੀਆ, ਨਾ ਕੋ ਕਹਿਣ ਕਹਾਏਂਦਾ। ਭਾਉ ਨਾ ਭਗਤੀ ਨਾ ਸਿਵ ਸ਼ਕਤੀ, ਸਾਜਨ ਮੀਤ ਬਿੰਦ ਨਹੀਂ ਰਖਤੀ। ਆਪੇ ਸ਼ਾਹ ਆਪੇ ਵਣਜਾਰਾ, ਸਾਚੇ ਇਹੋ ਭਾਏਂਦਾ। ਬੇਦ ਕਤੇਬ ਨ ਸਿਮਰਤ ਸਾਸਤ, ਪਾਠ ਪੁਰਾਣ ਉਦੈ ਨਹੀਂ ਆਸਤ। ਕਹਿਤਾ ਬਖਤਾ ਆਪ ਗੋਚਰ, ਆਪੇ ਅਲਖ ਲਖਾਏਂਦਾ। ਇੱਥੇ ਮਹਾਰਾਜ ਨੇ ਸਿਮਰਤੀਆਂ, ਕੁਰਾਨ, ਅਨੇਕਾਂ ਤਰ੍ਹਾਂ ਦੇ ਜਿਹੜੇ ਧਾਰਮਿਕ ਗ੍ਰੰਥ ਨੇ ਉਹਨਾਂ ਦਾ ਵੀ ਜ਼ਿਕਰ ਕੀਤਾ। ਪਾਤਸ਼ਾਹ ਕਹਿੰਦੇ ਇਹ ਵੀ ਨਹੀਂ ਸਨ। ਫਿਰ ਅੱਗੇ ਪਾਤਸ਼ਾਹ ਜ਼ਿਕਰ ਕਰਦੇ ਨੇ ਵੀ ਇਹ ਬ੍ਰਹਿਮੰਡ ਬਣਿਆ ਕਿਵੇਂ। ਹੁਣ ਸਾਇੰਸ ਨੇ ਉਹਨੂੰ ਨਾਮ ਦੇ ਦਿੱਤਾ ਦੀ ਸਟੇਟ ਆਫ ਸਿੰਗੂਲੈਰਿਟੀ, ਜਦੋਂ ਹਾਲੇ ਕੁਝ ਵੀ ਨਹੀਂ ਬਣਿਆ, ਇੱਕੋ ਬਿੰਦੂ, ਹਾਲੇ ਐਕਸਪਲੋਜਨ ਨਹੀਂ ਹੋਇਆ, ਬ੍ਰਹਿਮੰਡ ਦੀ ਰਚਨਾ ਨਹੀਂ ਹੋਈ। ਸਾਇੰਸ ਤੇ ਇੱਥੋਂ ਤੱਕ ਗੱਲ ਕਰਦੀ ਹੈ। ਗੁਰੂ ਸਾਹਿਬ ਕਹਿੰਦੇ ਧੁੰਦੂਕਾਰਾ। ਹੁਣ ਧੁੰਦੂਕਾਰਾ ਜਿਹੜਾ ਸ਼ਬਦ ਹੈ ਗੁਰਬਾਣੀ 'ਚ, ਜਿਹਨੂੰ ਮਹਾਰਾਜ ਨੇ ਧੁੰਦੂਕਾਰਾ ਕਿਹਾ, ਸਾਇੰਸ ਨੇ ਉਹਨੂੰ ਸਿੰਗੂਲੈਰਿਟੀ ਕਿਹਾ ਵੀ ਜਦੋਂ ਕੁਝ ਵੀ ਨਹੀਂ। ਪਰ ਮਹਾਰਾਜ ਕਹਿੰਦੇ ਜਿਹੜਾ ਧੁੰਦੂਕਾਰਾ ਹੈ ਨਾ, ਜਦੋਂ ਕੁਝ ਵੀ ਨਹੀਂ ਹੈ, ਉਹ ਪ੍ਰਮਾਤਮਾ ਉਦੋਂ ਵੀ ਹੈ, ਉਹ ਜੋਤ ਉਦੋਂ ਵੀ ਹੈ, ਉਹ ਸੁੰਨ ਸਮਾਧ ਦੇ ਵਿੱਚ ਹੈ। ਫਿਰ ਮਹਾਰਾਜ ਅੱਗੇ ਫਰਮਾਉਂਦੇ ਨੇ ਕਿ ਇਹ ਬ੍ਰਹਿਮੰਡ ਕਿਵੇਂ ਬਣਿਆ। ਜਾਂ ਤਿਸ ਭਾਣਾ ਤਾਂ ਜਗਤੂ ਪਾਇਆ, ਬਾਜ ਕਲਾ ਅਡਾਨ ਰਹਾਇਆ। ਬ੍ਰਹਮਾ ਵਿਸ਼ਨ ਮਹੇਸ਼ ਉਪਾਏ, ਮਾਇਆ ਮੋਹ ਵਧਾਏਂਦਾ। ਜਦੋਂ ਉਹਦਾ ਹੁਕਮ ਹੋਇਆ, ਜਦੋਂ ਉਹਨੇ ਉਹਦਾ ਭਾਣਾ ਵਰਤਿਆ, ਪਾਤਸ਼ਾਹ ਕਹਿੰਦੇ ਉਹਨੇ ਬ੍ਰਹਿਮੰਡ ਦੀ ਰਚਨਾ ਕਰਤੀ। ਵਿਰਲੇ ਕੋ ਗੁਰ ਸ਼ਬਦ ਸੁਨਾਇਆ, ਕਰ ਕਰ ਦੇਖੈ ਹੁਕਮ ਸੁਭਾਇਆ। ਖੰਡ ਬ੍ਰਹਿਮੰਡ ਪਤਾਲ ਅਰੰਭੇ, ਗੁਪਤੋ ਪ੍ਰਗਟੀ ਆਏਂਦਾ। ਤਾਂ ਕੋ ਅੰਤ ਨਾ ਜਾਣੈ ਕੋਈ, ਪੂਰੇ ਗੁਰ ਤੇ ਸੋਝੀ ਹੋਈ। ਨਾਨਕ ਸਾਚ ਰਤੇ ਬਿਸਮਾਦੀ, ਬਿਸਮ ਭਏ ਗੁਣ ਗਾਏਂਦਾ। ਇਹ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਸ਼ਬਦ ਹੈ ਨਾ, ਗੁਰੂ ਨਾਨਕ ਦੇਵ ਸਾਹਿਬ ਦਾ, ਇਹਦੇ 'ਚ ਇਹਨਾਂ ਨੇ ਬ੍ਰਹਿਮੰਡ ਦੀ ਰਚਨਾ ਤੋਂ ਪਹਿਲਾਂ ਦਾ ਵਰਣਨ ਕੀਤਾ ਔਰ ਕਿਵੇਂ ਬਣਿਆ ਬ੍ਰਹਿਮੰਡ ਉਹਦਾ ਵਰਣਨ ਕੀਤਾ। ਕਾਫੀ ਲੰਮਾ ਸ਼ਬਦ ਹੈ ਗੁਰੂ ਨਾਨਕ ਦੇਵ ਸਾਹਿਬ ਜੀ ਦਾ। ਪਹਿਲਾਂ ਮਹਾਰਾਜ ਕਹਿੰਦੇ ਕੁਝ ਨਹੀਂ ਸੀ, ਨਾ ਸੂਰਜ, ਨਾ ਚੰਦਰਮਾ, ਨਾ ਕੋਈ ਧਾਰਮਿਕ ਗ੍ਰੰਥ, ਨਾ ਕੋਈ ਮਨੁੱਖ, ਨਾ ਔਰਤ, ਨਾ ਕੋਈ ਨਰਕ ਸਵਰਗ, ਨਾ ਕੋਈ ਤੰਤਰ ਮੰਤਰ, ਨਾ ਕੋਈ ਪਾਠ ਪੂਜਾ, ਕੁਝ ਵੀ ਨਹੀਂ ਸੀ, ਜਿਹਨੂੰ ਸਾਇੰਸ ਨੇ ਦੀ ਸਟੇਟ ਆਫ ਸਿੰਗੂਲੈਰਿਟੀ ਕਿਹਾ। ਤੇ ਗੁਰੂ ਨਾਨਕ ਦੇਵ ਸਾਹਿਬ ਜੀ ਉਸ ਤੋਂ ਵੀ ਪਿੱਛੇ ਜਦੋਂ ਜਾਂਦੇ ਨੇ, ਕਹਿੰਦੇ ਉਹ ਪ੍ਰਮਾਤਮਾ ਉਦੋਂ ਵੀ ਸੀ, ਉਹ ਸੁੰਨ ਸਮਾਧ ਵਿੱਚ ਸੀ। ਫਿਰ ਇਹ ਬ੍ਰਹਿਮੰਡ ਦੀ ਰਚਨਾ ਹੋਈ ਕਿਵੇਂ? ਗੁਰੂ ਸਾਹਿਬ ਨੇ ਸ਼ਬਦ ਵਿੱਚ ਤੇ
ਪਹਿਲਾਂ ਦਾ ਜ਼ਿਕਰ ਕੀਤਾ। ਹੁਣ ਜੇ ਆਪਾਂ ਸਾਇੰਸ ਦੀ ਗੱਲ ਕਰੀਏ ਤੇ ਸਾਇੰਸ ਨੂੰ ਨਾਮ ਦਿੱਤਾ ਦੀ ਬਿਗ ਬੈਂਗ ਥਿਊਰੀ, ਵੀ ਇੱਕ ਉਸ ਪੁਆਇੰਟ ਦੇ ਵਿੱਚੋਂ ਐਕਸਪਲੋਜਨ ਹੋਇਆ, ਵਿਸਫੋਟ ਹੋਇਆ, ਧਮਾਕਾ ਹੋਇਆ, ਜਿਹਦੇ ਵਿੱਚੋਂ ਇਹ ਸਾਰਾ ਕੁਝ ਫੈਲਿਆ, ਜਿਹਦੇ 'ਚੋਂ ਇਹ ਸੂਰਜ, ਧਰਤੀ, ਚੰਦਰਮਾ, ਤਾਰੇ ਸਾਰਾ ਕੁਝ ਬਣਿਆ। ਤੇ ਜੇ ਹੁਣ ਅਸੀਂ ਗੁਰਬਾਣੀ ਦੀ ਗੱਲ ਕਰੀਏ ਤੇ ਗੁਰੂ ਸਾਹਿਬ ਦਾ ਬਚਨ ਤੇ ਅਸੀਂ ਰੋਜ਼ ਪੜ੍ਹਦੇ ਹਾਂ ਜਪਜੀ ਸਾਹਿਬ ਵਿੱਚ ਵੀ, ਹੁਕਮੀ ਹੋਵਣ ਆਕਾਰ ਹੁਕਮ ਨਾ ਕਹਿਆ ਜਾਈ, ਵੀ ਸਾਰਾ ਕੁਝ ਉਹ ਪ੍ਰਮਾਤਮਾ ਦੇ ਹੁਕਮ ਦੇ ਵਿੱਚ ਪੈਦਾ ਹੋਇਆ। ਜਾਂ ਫਿਰ ਅਸੀਂ ਇਹ ਬਚਨ ਪਾਤਸ਼ਾਹ ਜੀ ਦਾ ਪੜ੍ਹਦੇ ਹਾਂ, ਕੀਤਾ ਪਸਾਓ ਇੱਕੋ ਕਵਾਓ, ਵੀ ਇੱਕੋ ਹੁਕਮ ਦੇ ਵਿੱਚ ਉਹਨੇ ਸਾਰਾ ਕੁਝ ਪੈਦਾ ਕਰ ਦਿੱਤਾ। ਹੁਕਮੀ ਹੋਵਣ ਆਕਾਰ ਹੁਕਮ ਨਾ ਕਹਿਆ ਜਾਈ, ਇਹ ਵੀ ਪਾਤਸ਼ਾਹ ਜੀ ਦਾ ਬਚਨ ਹੈ, ਵੀ ਸ਼ਬਦ ਦੇ ਵਿੱਚੋਂ ਹੀ ਇਹ ਸਾਰਾ ਕੁਝ ਪੈਦਾ ਹੋਇਆ, ਉਹਦੇ ਹੁਕਮ ਦੇ ਵਿੱਚ ਪੈਦਾ ਹੋਇਆ। ਸੁਖਮਣੀ ਸਾਹਿਬ ਦੀ ਬਾਣੀ ਵਿੱਚ ਵੀ ਤੁਸੀਂ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਇਹ ਬਚਨ ਬੜੀ ਵਾਰੀ ਪੜ੍ਹੇ ਹੋਣੇ ਨੇ, ਸੁਣੇ ਹੋਣੇ ਨੇ। ਆਪ ਸਤ ਕੀਆ ਸਭ ਸਤ, ਤਿਸ ਪ੍ਰਭ ਤੇ ਸਗਲੀ ਉਤਪਤ। ਜਾਂ ਗੁਰੂ ਸਾਹਿਬ ਦਾ ਇਹ ਵੀ ਬਚਨ ਹੈ, ਹਰਨ ਭਰਨ ਜਾਂ ਕਾ ਨੇਤਰ ਫੋਰ, ਤਿਸ ਕਾ ਮੰਤਰ ਨਾ ਜਾਣੈ ਹੋਰ, ਪਿਤਾ ਕਾ ਜਨਮ ਕੇ ਜਾਣੈ ਪੂਤ, ਸਗਲ ਪਰੋਈ ਆਪਣੇ ਸੂਤ। ਵੀ ਉਹਨੇ ਆਪਣੇ ਇੱਕ ਹੁਕਮ ਦੇ ਵਿੱਚ ਹੀ ਇਹ ਸਾਰਾ ਕੁਝ ਪਸਾਰਾ ਜਿਹੜਾ ਪਸਾਰ ਦਿੱਤਾ। ਗੁਰੂ ਸਾਹਿਬ ਜੀ ਨੇ ਉਹਨੂੰ ਹੁਕਮ ਦਾ ਨਾਮ ਦਿੱਤਾ ਹੈ, ਵੀ ਹੁਕਮ ਦੇ ਵਿੱਚ ਇਹ ਸਾਰੀ ਰਚਨਾ ਹੋਈ। ਸਾਇੰਸ ਕਹਿੰਦੀ ਹੈ ਵੀ ਜਦੋਂ ਐਕਸਪਲੋਜਨ ਹੋਇਆ, ਇਹ ਪੂਰਾ ਬ੍ਰਹਿਮੰਡ ਬਣਿਆ, ਉਸ ਟਾਈਮ ਇਹ ਧਰਤੀ, ਇਹ ਸੂਰਜ, ਇਹ ਚੰਦਰਮਾ, ਇਹ ਸਾਰਾ ਕੁਝ ਬਣਿਆ। ਇਹ ਸਾਰਾ ਕੁਝ ਬਹੁਤ ਜ਼ਿਆਦਾ ਗਰਮ ਸੀ ਉਸ ਟਾਈਮ। ਧਰਤੀ ਸਾਡੀ ਵੀ ਉਸ ਟਾਈਮ ਬਹੁਤ ਜ਼ਿਆਦਾ ਜਿਹੜੀ ਸੀ ਉਹ ਗਰਮ ਸੀ, ਇੱਕ ਅੱਗ ਦਾ ਗੋਲਾ ਹੀ ਸੀ। ਫਿਰ ਇਹਦੇ ਉੱਤੇ ਗੈਸਾਂ ਬਣੀਆਂ, ਸਭ ਤੋਂ ਪਹਿਲਾਂ ਹਾਈਡਰੋਜਨ ਗੈਸ, ਕਿਉਂਕਿ ਅੱਜ ਵੀ ਪੂਰੇ ਬ੍ਰਹਿਮੰਡ ਵਿੱਚ ਸਭ ਤੋਂ ਜ਼ਿਆਦਾ ਜੇ ਕੋਈ ਗੈਸ ਹੈਗੀ ਆ ਤਾਂ ਉਹ ਹਾਈਡਰੋਜਨ ਹੀ ਹੈ। ਸੂਰਜ ਤੇ ਕਹਿ ਲਓ ਜਾਂ ਧਰਤੀ ਦੀ ਆਪਾਂ ਗੱਲ ਕਰੀਏ, ਸਭ ਤੋਂ ਪਹਿਲਾਂ ਗੈਸਾਂ ਬਣੀਆਂ, ਗੈਸਾਂ ਤੋਂ ਬੱਦਲ ਬਣੇ, ਕਲਾਊਡਸ ਬਣੇ। ਫਿਰ ਕਿੰਨੇ ਲੱਖਾਂ ਕਰੋੜਾਂ ਸਾਲਾਂ ਤੱਕ ਬਰਸਾਤ ਹੁੰਦੀ ਰਹੀ, ਕਿਉਂਕਿ ਜਿਹੜੀ ਸਾਡੀ ਧਰਤੀ ਹੈ ਨਾ, ਇਹ ਸੂਰਜ ਦੇ ਨਾਲੋਂ ਟੁੱਟ ਕੇ ਬਣੀ, ਸਾਇੰਸ ਕਹਿੰਦੀ ਹੈ। ਤੇ ਜਿਹੜਾ ਚੰਦਰਮਾ ਹੈ ਉਹ ਸਾਡੀ ਧਰਤੀ 'ਚੋਂ ਟੁੱਟ ਕੇ ਬਣਿਆ, ਕਿਉਂਕਿ ਸਾਰਾ ਕੁਝ ਬਹੁਤ ਗਰਮ ਸੀ ਔਰ ਬਹੁਤ ਤੇਜ਼ੀ ਨਾਲ ਘੁੰਮ ਰਿਹਾ ਸੀ। ਔਰ ਘੁੰਮਦਿਆਂ ਫਿਰ ਇਹਦੇ 'ਚੋਂ ਟੁਕੜੇ ਜਿਹੜੇ ਟੁੱਟਦੇ ਗਏ, ਉਹਨਾਂ ਦੇ ਨੇਕਾਂ ਤਰ੍ਹਾਂ ਦੇ ਗ੍ਰਹਿ ਬਣਦੇ ਗਏ। ਸਾਇੰਸ ਕਹਿੰਦੀ ਹੈ ਵੀ ਉਹ ਇੰਨੀ ਤੇਜ਼ੀ ਨਾਲ ਘੁੰਮ ਰਹੇ ਸੀ ਔਰ ਇਸ ਕਰਕੇ ਸਾਰੇ ਗੋਲ ਹੋ ਗਏ ਘੁੰਮਣ ਕਰਕੇ। ਧਰਤੀ ਤੇ ਫਿਰ ਲੱਖਾਂ ਕਰੋੜਾਂ ਸਾਲਾਂ ਤੱਕ ਬਰਸਾਤ ਹੁੰਦੀ ਰਹੀ ਤੇ ਫਿਰ ਇਹ ਪਾਣੀ ਦੇ ਵਿੱਚ ਪਹਿਲਾ ਜੀਵ ਪੈਦਾ ਹੋਇਆ। ਜਿਹੜੇ ਟੁਕੜੇ ਧਰਤੀ ਨਾਲੋਂ ਟੁੱਟਦੇ ਗਏ, ਡੂੰਘੇ ਹੁੰਦੇ ਗਏ, ਉੱਥੇ ਪਾਣੀ ਭਰਦਾ ਗਿਆ ਤੇ ਸਮੁੰਦਰ ਬਣੇ। ਇਹ ਸਾਇੰਸ ਦੀ ਖੋਜ ਹੈ। ਪਹਿਲਾ ਜੀਵ ਪਾਣੀ 'ਚ ਪੈਦਾ ਹੋਇਆ। ਹੁਣ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੋਂ ਪੁੱਛ ਲੈਂਦੇ ਹਾਂ। ਗੁਰੂ ਸਾਹਿਬ ਕਹਿੰਦੇ ਨੇ, ਸਾਚੇ ਤੇ ਪਵਣਾ ਭਇਆ, ਪਵਣਾ ਤੇ ਜਲ ਹੋਏ, ਵੀ ਵਾਹਿਗੁਰੂ ਨੇ ਪਹਿਲਾਂ ਪਵਨ ਪੈਦਾ ਕੀਤੀ। ਸਾਇੰਸ ਨੇ ਉਸ ਨੂੰ ਗੈਸਾਂ ਦਾ ਨਾਮ ਦਿੱਤਾ। ਗੁਰੂ ਸਾਹਿਬ ਕਹਿੰਦੇ ਨੇ ਪਵਨ, ਪਵਨ ਗੁਰੂ, ਪਾਣੀ ਪਿਤਾ, ਮਾਤਾ, ਧਰਤ ਮਹੱਤ। ਵਾਹਿਗੁਰੂ ਨੇ ਸਭ ਤੋਂ ਪਹਿਲਾਂ ਪਵਨ ਪੈਦਾ ਕੀਤੀ, ਪਵਣੈ ਤੇ ਜਲ ਹੋਏ, ਫਿਰ ਜਲ ਬਣਿਆ, ਜਲ ਤੇ ਤ੍ਰਿਭਵਨ ਸਾਜਿਆ, ਘਟ ਘਟ ਜੋਤ ਸਮੋਏ। ਫਿਰ ਉਸ ਜਲ ਦੇ ਵਿੱਚੋਂ ਅਨੇਕਾਂ ਤਰ੍ਹਾਂ ਦੇ ਹੌਲੀ ਹੌਲੀ ਜੀਵ ਜੰਤੂ ਪੈਦਾ ਹੋਏ ਤੇ ਸਾਰਿਆਂ ਦੇ ਵਿੱਚ ਉਸ ਪ੍ਰਮਾਤਮਾ ਨੇ ਜਿਹੜੀ ਆ ਆਪਣੀ ਜੋਤ ਜੋ ਹੈ ਉਹ ਟਿਕਾ ਦਿੱਤੀ, ਜਿੰਨੇ ਵੀ ਜੀਵ ਜੰਤੂ ਸਨ। ਸਾਇੰਸ ਨੇ ਇੱਕ ਹੋਰ ਥਿਊਰੀ ਦਾ ਜ਼ਿਕਰ ਕੀਤਾ ਹੈ, ਜਿਹਦਾ ਨਾਮ ਹੈ ਕੁਆਂਟਮ ਫੀਲਡ ਥਿਊਰੀ। ਸਾਇੰਸ ਕਹਿੰਦੀ ਹੈ ਵੀ ਸਾਰਾ ਕੁਝ ਨਾ એનર્ਜੀ ਚੋਂ ਬਣਿਆ ਹੈ, ਜਿੰਨਾ ਵੀ ਇਹ ਬ੍ਰਹਿਮੰਡ ਹੈ ਸਾਰਾ એનર્ਜੀ ਚੋਂ ਪੈਦਾ ਹੋਇਆ ਤੇ ਕੋਈ ਵੀ ਇਸ ਤਰ੍ਹਾਂ ਦੀ ਜਗ੍ਹਾ ਨਹੀਂ ਖਾਲੀ ਨਹੀਂ ਹੋਏਗੀ ਜਿੱਥੇ એનર્ਜੀ ਨਾ ਹੋਏ। ਵੀ ਕੋਈ ਵੀ ਇਸ ਤਰ੍ਹਾਂ ਦੀ ਜਗ੍ਹਾ ਜਿਹੜੀ ਸਾਨੂੰ ਇਹਨਾਂ ਦੋ ਅੱਖਾਂ ਨਾਲ ਲੱਗਦਾ ਨਾ ਵੀ ਇਹ ਖਾਲੀ ਹੈ, ਮੰਨ ਲਓ ਇੱਕ ਖਾਲੀ ਭਾਂਡਾ ਵੀ ਅਸੀਂ ਰੱਖਿਆ, ਉਹਦੇ 'ਚ ਕੁਛ ਨਹੀਂ ਪਾਇਆ ਤੇ ਸਾਨੂੰ ਵੇਖਣ 'ਚ ਵਿੱਚ ਲੱਗੇਗਾ ਵੀ ਖਾਲੀ ਹੈ, ਪਰ ਇਹ ਥਿਊਰੀ ਕਹਿੰਦੀ ਹੈ ਵੀ ਉਹ ਵੀ ਖਾਲੀ ਨਹੀਂ, ਕਿਉਂਕਿ ਉਹਦੇ ਵਿੱਚ ਵੀ એનર્ਜੀ ਦੀਆਂ ਵੇਵਸ ਨੇ। ਤੁਸੀਂ ਬ੍ਰਹਿਮੰਡ ਵਿੱਚ ਵੇਖਦੇ ਹੋ ਨਾ ਵੀ ਸਪੇਸ ਹੈ, ਇਹ ਖਾਲੀ ਹੈ, ਵੀ ਇੱਥੇ ਕੁਝ ਨਹੀਂ ਹੈਗਾ। ਸਾਇੰਸ ਕਹਿੰਦੀ ਹੈ ਉੱਥੇ ਵੀ, ਕੁਆਂਟਮ ਫੀਲਡ ਥਿਊਰੀ ਕਹਿੰਦੀ ਹੈ ਉੱਥੇ ਵੀ ਵੇਵਸ ਨੇ। ਵੇਵਸ ਨੇ ਕਿਹਦੀਆਂ? એનર્ਜੀ ਦੀਆਂ। ਵੀ ਸਭ ਜਗ੍ਹਾ ਤੇ એનર્ਜੀ ਫੈਲੀ ਹੋਈ ਹੈ ਪੂਰੇ ਬ੍ਰਹਿਮੰਡ ਵਿੱਚ, ਜਿਹਦੇ ਵਿੱਚ ਗ੍ਰੈਵਿਟੀ ਵੀ ਹੋ ਸਕਦੀ ਹੈ ਤੇ ਹੋਰ ਵੀ ਬਹੁਤ ਤਰ੍ਹਾਂ ਦੀ એનર્ਜੀ ਦੀਆਂ ਤਰੰਗਾਂ ਜਾਂ ਵੇਵਸ ਕਹਿ ਲਓ। ਗੁਰੂ ਸਾਹਿਬ ਜੀ
ਜੋਤ ਕਹਿੰਦੇ ਨੇ, ਪ੍ਰਮਾਤਮਾ ਵੀ ਉਹ ਹਰ ਥਾਂ ਤੇ ਵਸਿਆ ਹੋਇਆ ਹੈ। ਹੁਣ ਫਰਕ ਇੰਨਾ ਹੈ, ਸਾਇੰਸ ਨੇ ਉਹਨੂੰ ਐਨਰਜੀ ਕਿਹਾ ਜਾਂ ਵਿਗਿਆਨਕਾਂ ਨੂੰ ਬਸ ਇੱਥੋਂ ਤੱਕ ਨਜ਼ਰ ਆਇਆ ਤੇ ਉਹਨਾਂ ਨੇ ਉਹਨੂੰ ਐਨਰਜੀ ਕਹਿ ਦਿੱਤਾ। ਪਰ ਗੁਰੂ ਸਾਹਿਬ ਜੀ, ਉਹਨਾਂ ਦੇ ਬਚਨ ਬੜੇ ਉੱਚੇ ਨੇ, ਮਹਾਨ ਨੇ, ਤੇ ਗੁਰੂ ਸਾਹਿਬ ਕਹਿੰਦੇ ਨੇ ਸਭ ਮਹਿ ਜੋਤ, ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮੈਂ ਚਾਨਣ ਹੋਏ। ਵੀ ਉਹਦੀ ਜੋਤ ਸਾਰਿਆਂ 'ਚ ਵਸੀ ਹੋਈ ਹੈ। ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ। ਵੀ ਕੋਈ ਵੀ ਇਸ ਤਰ੍ਹਾਂ ਦੀ ਥਾਂ ਨਹੀਂ। ਇੱਕ ਮਿੱਟੀ ਦਾ ਜਰਰਾ ਵੀ ਹੈ ਨਾ, ਤੇ ਉਹਦੇ 'ਚ ਵੀ ਉਹਦੀ ਤਾਕਤ ਹੈ, ਉਹਦੀ ਸ਼ਕਤੀ ਹੈ। ਜੇ ਇੱਕ ਛੋਟੀ ਜਿਹੀ ਕੀੜੀ ਹੈ ਨਾ, ਜੀਵ, ਤੇ ਉਹਦੇ 'ਚ ਵੀ ਪਰਮਾਤਮਾ ਹੈ। ਜੇ ਵੱਡੇ ਤੋਂ ਵੱਡਾ ਜਾਨਵਰ ਹਾਥੀ ਹੈ ਤੇ ਉਹਦੇ 'ਚ ਵੀ ਪਰਮਾਤਮਾ ਹੈ। ਜੇ ਸੂਰਜ ਹੈ ਤੇ ਉਹਦੇ 'ਚ ਵੀ ਉਹਦਾ ਹੀ ਪ੍ਰਕਾਸ਼ ਹੈ। ਜੇ ਚੰਦਰਮਾ ਹੈ ਤੇ ਉਹਦੇ 'ਚ ਵੀ ਉਹਦੀ ਚਾਨਣੀ ਹੈ, ਉਹਦੀ ਹੀ ਸ਼ਕਤੀ ਵਰਤ ਰਹੀ ਹੈ। ਸਤਿਗੁਰੂ ਕਹਿੰਦੇ ਨੇ ਬ੍ਰਹਿਮੰਡ ਵਿੱਚ ਕੋਈ ਵੀ ਇਸ ਤਰ੍ਹਾਂ ਦੀ ਥਾਂ ਨਹੀਂ ਜਿੱਥੇ ਪ੍ਰਮਾਤਮਾ ਨਹੀਂ। ਸਭ ਮਹਿ ਜੋਤ, ਜੋਤ ਹੈ ਸੋਏ, ਸਭ ਵਿੱਚ ਉਸੇ ਪ੍ਰਮਾਤਮਾ ਦੀ ਜੋਤ ਹੈ। ਘਟ ਘਟ ਮੈਂ ਹਰ ਜੂ ਬਸੈ, ਅਵਲ ਅੱਲ੍ਹੈ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਵੀ ਉਹ ਤਾਂ ਨੂਰ ਨਾ ਸਾਰੇ ਬ੍ਰਹਿਮੰਡ ਦੇ ਵਿੱਚ ਹੀ ਵਸਿਆ ਹੋਇਆ ਹੈ। ਸਾਇੰਸ ਨੇ ਉਹਨੂੰ ਐਨਰਜੀ ਦਾ ਨਾਮ ਦੇ ਦਿੱਤਾ, ਸਾਇੰਸ ਨੇ ਉਹਨੂੰ ਐਨਰਜੀ ਕਹਿਤਾ, ਪਰ ਗੁਰੂ ਸਾਹਿਬ ਜੀ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਉਹਨੂੰ ਪ੍ਰਮਾਤਮਾ ਕਹਿੰਦੀ ਹੈ। ਤੇ ਉਸ ਪ੍ਰਮਾਤਮਾ ਦੇ ਅੱਗੇ ਅਸੀਂ ਸਿਰ ਝੁਕਾਉਂਦੇ ਹਾਂ, ਜਿਨਨੇ ਸਾਰਾ ਬ੍ਰਹਿਮੰਡ ਬਣਾਇਆ, ਉਸ ਵਾਹਿਗੁਰੂ ਨੇ, ਜਿਨਨੇ ਇਸ ਪੂਰੇ ਬ੍ਰਹਿਮੰਡ ਦੀ ਰਚਨਾ ਕੀਤੀ, ਕਿਉਂਕਿ ਉਹ ਆਪ ਹੀ ਕਰਤਾ ਹੈ। ਗੁਰੂ ਸਾਹਿਬ ਦੀ ਬਾਣੀ, ਗੁਰੂ ਗ੍ਰੰਥ ਸਾਹਿਬ ਵਿੱਚ ਮਹਾਰਾਜ ਇਹ ਵੀ ਫਰਮਾਉਂਦੇ ਨੇ, ਓੰਕਾਰ ਬ੍ਰਹਮਾ ਉਤਪੱਤ, ਓੰਕਾਰ ਕੀਆ ਜਿਨ ਚਿਤ, ਓੰਕਾਰ ਸੈਲ ਜੁਗ ਭਏ, ਓੰਕਾਰ ਵੇਦ ਨਿਰਮਏ। ਵੀ ਸਾਰਾ ਕੁਝ ਨਾ ਓੰਕਾਰ ਚੋਂ ਹੀ ਪੈਦਾ ਹੋਇਆ। ਜੋ ਕੁਝ ਵੀ ਤੁਸੀਂ ਵੇਖਦੇ ਹੋ, ਵੀ ਸਾਰਾ ਕੁਝ ਓੰਕਾਰ ਚੋਂ ਆਇਆ, ਇੱਕ ਓੰਕਾਰ ਚੋਂ ਆਇਆ ਹੈ।